ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਉਸ ਵਿਸ਼ੇ ਤੇ ਗੱਲ ਕਰਨੀ ਹੈ ਜਿੱਤੇ ਮੈਨੂੰ ਰੋਜ਼ ਕਾਫੀ ਮੈਸੇਜ ਆ ਰਹੇ ਆ ਕਿ ਇਟਲੀ ਅਸੀਂ ਰਹਿੰਦੇ ਹੋਏ ਆਪਣੇ ਪਰਿਵਾਰਕ ਮੈਂਬਰ ਨੂੰ ਕਿਵੇਂ ਬੁਲਾ ਸਕਦੇ ਆ। ਏਜੰਟ ਦੇ ਚੱਕਰ ਤੁਸੀਂ ਪੈ ਜਾਂਦੇ, ਕਹਿੰਦਾ ਕਿ ਬਈ ਮੈਂ ਹੀ ਤੇਰਾ ਹੱਲ ਕਰ ਸਕਦਾ। ਸੋ ਤੁਸੀਂ ਉਦੋਂ ਕਨਫਿਊਜ਼ ਹੋ ਜਾਂਦੇ। ਸੋ ਇਹ ਸਾਰੀਆਂ ਕਨਫਿਊਜ਼ਨ ਆਪਾਂ ਤੁਹਾਨੂੰ ਅੱਜ ਦੂਰ ਕਰਾਂਗੇ। 100% ਸਹੀ ਤੇ ਅਥੈਂਟਿਕ ਜਾਣਕਾਰੀ ਇਟਾਲੀਅਨ ਜੋ ਲਾ ਕਹਿੰਦਾ ਉਹਦੇ ਮੁਤਲਕ ਦੱਸਾਂਗੇ। ਸੋ ਸਾਰੀ ਗੱਲਬਾਤ ਰੱਖਣੀ ਹੈ ਸਟੈਪ ਬਾय ਸਟੈਪ, ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਕਿਉਂਕਿ ਅੱਧ ਵਿਚਾਲੇ ਜੇ ਛੱਡੀ ਤਾਂ ਤੁਹਾਨੂੰ ਸਮਝ ਨਹੀਂ ਆਉਣੀ। ਮੈਂ ਪੂਰਾ ਪ੍ਰੋਸੈਸ ਦੱਸਾਂਗਾ ਸ਼ੁਰੂ ਤੋਂ ਲੈ ਕੇ ਅੰਤ ਤੱਕ, ਵੀਜ਼ਾ ਲੱਗਣ ਤੱਕ ਕੀ ਕੀ ਹਿਸਾਬ ਕਿਤਾਬ ਆ ਤੇ ਤੁਹਾਨੂੰ ਕੀ ਕਰਨਾ ਪੈਣਾ। ਸੋ ਪਹਿਲਾਂ ਆਪਾਂ ਗੱਲ ਕਰੀਏ ਇਟਲੀ ਦੇ ਫੈਮਿਲੀ ਰੀਯੂਨੀਅਨ ਵੀਜ਼ਾ। ਇਹ ਹੈ ਕੀ ਹੈ ਦੋਸਤੋ? ਫੈਮਿਲੀ ਰੀਯੂਨੀਅਨ ਵੀਜ਼ਾ ਹੁੰਦਾ ਤੁਸੀਂ ਆਪਣੇ ਘਰ ਵਾਲੀ ਨੂੰ ਜਾਂ ਵਾਈਫ ਨੇ ਆਪਣੇ ਹਸਬੈਂਡ ਨੂੰ, ਬੱਚਿਆਂ ਨੂੰ ਬੁਲਾਉਣਾ ਵਾ, ਤੇ ਆਪਣੇ ਸਪਾਊਸ ਨੂੰ ਬੁਲਾਉਣ ਵਾਸਤੇ ਜਿਹੜੀ ਇਨਕਮ ਆ ਘੱਟੋ ਘੱਟ ਤੁਹਾਨੂੰ ਜਿਹੜੀ ਸ਼ੋ ਕਰਨੀ ਪੈਣੀ ਆ 10,500 ਤੋਂ 11,000 ਯੂਰੋ। ਇਹ ਆਮਦਨ ਜਿਹੜੀ ਆ ਇੱਕ ਇਕੱਲੇ ਸਪਾਊਸ ਮੰਗਾਉਣ ਵਾਸਤੇ ਤੁਹਾਨੂੰ ਚਾਹੀਦੀ ਹੈ। ਹੁਣ ਤੁਸੀਂ ਇਸ ਫੈਮਿਲੀ ਵੀਜ਼ੇ ਰਾਹੀਂ ਸਪਾਊਸ ਨੂੰ, ਬੱਚਿਆਂ ਨੂੰ, ਬੱਚੇ ਪਰ 18 ਸਾਲ ਤੋਂ ਘੱਟ ਹੋਣੇ ਚਾਹੀਦੇ ਆ। ਜਿਹੜਾ ਸਪਾਊਸ ਦੀ ਉਮਰ ਆ ਉਹ 18 ਸਾਲ ਤੋਂ ਉੱਤੇ ਹੋਣੀ ਚਾਹੀਦੀ ਹੈ। ਸਪਾਊਸ ਦੀ ਜਿਵੇਂ ਆਪਾਂ ਦੱਸਿਆ ਘੱਟੋ ਘੱਟ 11,000 ਦੇ ਯੂਰੋ ਜਿਹੜੀ ਹੈ ਸਾਲ ਦੀ ਆਮਦਨ ਸ਼ੋ ਕਰਨੀ ਪਊਗੀ। ਤੇ ਜੇ ਤੁਸੀਂ ਦੋ ਮੈਂਬਰ ਹੈਗੇ ਆ ਤਾਂ 13,500 ਤੋਂ 14,000 ਯੂਰੋ, ਤੇ ਇੱਦਾਂ ਬੱਚਿਆਂ ਦੀ ਐਡੀਸ਼ਨਲ ਤੁਸੀਂ ਪਾ ਲਓ, ਉਹ ਕਾਸਟ ਐਡ ਹੋ ਜਾਏਗੀ। ਤੇ ਪਲੱਸ ਤੁਸੀਂ 65 ਸਾਲ ਤੋਂ ਉੱਤੇ ਆਪਣੇ ਮਾਪਿਆਂ ਨੂੰ ਵੀ ਬੁਲਾ ਸਕਦੇ, ਪਰ ਸ਼ਰਤ ਇਹ ਆ ਕਿ ਸਾਡਾ ਪਿੱਛੇ ਮੁਲਕ ਵਿੱਚ ਭਾਰਤ, ਪਾਕਿਸਤਾਨ, ਬੰਗਲਾਦੇਸ਼ ਵੀ ਤੁਹਾਡਾ ਕੋਈ ਸਾਹਮਣੇ ਵਾਲਾ ਕੋਈ ਹੋਰ ਮਾਪਿਆਂ ਦਾ ਬੱਚਾ ਉੱਥੇ ਨਾ ਹੋਵੇ, ਇਸ ਕਰਕੇ ਤੁਸੀਂ ਉਹਨਾਂ ਨੂੰ ਬੁਲਾ ਸਕਦੇ ਆ। ਪਰ ਆਪਣੇ ਭੈਣ ਭਰਾ, ਚਾਚੇ ਤਾਏ, ਹੋਰ ਕਿਸੇ ਵੀ ਕਜ਼ਨ ਸਿਸਟਰ ਨੂੰ ਤੁਸੀਂ ਫੈਮਿਲੀ ਵੀਜ਼ੇ ਤੇ ਨਹੀਂ ਬੁਲਾ ਸਕਦੇ, ਕਿਉਂਕਿ ਬਾਹਰਲੇ ਮੁਲਕ ਸਿਰਫ ਫੈਮਿਲੀ ਸਾਡੀ ਘਰਵਾਲੀ, ਬੱਚੇ ਤੇ ਮਾਪਿਆਂ ਨੂੰ ਮੰਨਦੀ ਹੈ। ਹੁਣ ਆਪਾਂ ਗੱਲ ਅੱਗੇ ਤੋਰੀਏ। ਆਮਦਨ ਆਪਾਂ ਤੁਹਾਨੂੰ ਦੱਸਦੀ ਹੈ ਕਿੰਨੀ ਕੁ ਚਾਹੀਦੀ ਆ, ਤੇ ਘੱਟੋ ਘੱਟ ਜਿਹੜੀ ਆਮਦਨ ਆ ਬੰਦਿਆਂ ਦੀ 7100 ਯੂਰੋ ਤੋਂ ਉੱਤੇ ਜਿਹੜੀ ਆ ਹੋਣੀ ਚਾਹੀਦੀ ਆ ਘੱਟੋ ਘੱਟ ਆਮਦਨ। ਤੇ ਜਿਹੜੀ ਮੈਂ ਆਮਦਨ 10,500 ਤੋਂ 11,000 ਦੱਸੀ ਆ ਇਕੱਲੇ ਸਪਾਊਸ ਵਾਸਤੇ, ਘਬਰਾਓ ਨਾ। ਇਹ ਜਿਹੜੀ ਆਮਦਨ ਆ ਟੈਕਸ ਕੱਟਣ ਤੋਂ ਬਿਨਾ, ਇਸ ਤੋਂ ਜ਼ਿਆਦਾ ਹੀ ਹੋਏਗੀ ਤੁਹਾਡੀ ਟੈਕਸ ਕੱਟੇ ਬਿਨਾ, ਜਿਹਨੂੰ ਗ੍ਰੋਸ ਇਨਕਮ ਕਹਿ ਦਿੰਦੇ ਆ। ਸੋ ਟੈਕਸ ਕੱਟ ਕੇ ਤਾਂ ਤੁਹਾਡੀ ਉਹੀ 7100 7200 ਦੇ ਕਰੀਬ ਜਿਹੜੀ ਆ ਰਹਿ ਜਾਣੀ ਆ। ਇਹ ਘੱਟੋ ਘੱਟ ਮੈਂ ਦੱਸ ਰਿਹਾ। ਤੇ ਹੁਣ ਅੱਗੇ ਚੱਲੀਏ ਕਿ ਹੁਣ ਇਟਲੀ ਵਿੱਚ ਜਦੋਂ ਤੁਸੀਂ ਰਹਿੰਦੇ ਆ, ਆਮਦਨ ਜਿਹੜੀ ਇਕੱਲੀ ਆ ਉਹ ਇਨਫ ਨਹੀਂ ਹੁੰਦੀ। ਆਮਦਨ ਦੇ ਨਾਲ ਤੁਹਾਡੇ ਕੰਮ ਦੇ ਜਿਹੜੇ ਪ੍ਰੂਫ ਆ ਉਹ ਵੀ ਲੱਗਣੇ ਆ। ਜਿਵੇਂ 3 ਮਹੀਨਿਆਂ ਦੀ ਤੁਹਾਡੀ ਪੇ ਸਲਿੱਪਾਂ ਲੱਗਣੀਆਂ, ਬੁਸ਼ਤਾ ਪਾਗਾ ਲੱਗਣਾ ਵਾ, ਕੰਟਰੈਕਟ ਲੱਗਣਾ ਵਾ, ਕੰਟਰੈਕਟੋ ਦੀ ਲਵੋਰੋ ਲੱਗੇਗਾ ਤੁਹਾਡਾ, ਨਾਲ ਤੁਹਾਡੀ NIPS ਸਰਟੀਫਿਕੇਟ ਇਹ ਲੱਗੇਗਾ, ਕੁਡ ਜਾਂ 730 ਜਿਹੜਾ ਇਨਕਮ ਟੈਕਸ ਲਈ ਆਪਾਂ ਫਾਰਮ ਵਰਤਦੇ ਆ ਉਹ ਲੱਗਣਗੇ। ਇਹ ਜਿਹੜੀਆਂ ਕੰਮ ਦੇ ਸੰਬੰਧੀ ਜਿਹੜੀਆਂ ਚੀਜ਼ਾਂ ਤੁਹਾਨੂੰ ਚਾਹੀਦੀਆਂ ਵਾ। ਹੁਣ ਉਸ ਤੋਂ ਬਾਅਦ ਜਿਹੜੀਆਂ ਆਮਦਨ ਕਲੀ ਇਨਫ ਨਹੀਂ ਆ, ਪਰਿਵਾਰ ਮਕਾਉਣ ਵਾਸਤੇ ਇਟਾਲੀਅਨ ਜਿਹੜੀ ਗਵਰਨਮੈਂਟ ਕਹਿੰਦੀ ਹੈ ਤੁਹਾਡੇ ਕੋਲ ਮਕਾਨ ਚਾਹੀਦਾ, ਜਗ੍ਹਾ ਚਾਹੀਦਾ। ਉਹਦੇ ਵਾਸਤੇ ਤੁਹਾਨੂੰ ਜਿਹੜਾ ਮਕਾਨ ਜਿਹੜਾ ਵਾ ਆਪਣੀ ਲੋਕਲ ਮਿਊਨਿਸਪਲ ਕਾਰਪੋਰੇਸ਼ਨ ਤੋਂ ਇੱਕ ਸਰਟੀਫਿਕੇਟ ਲੈਣਾ ਪਊਗਾ ਜੋ ਆਥੋਰਾਈਜ਼ ਕਰੇਗੀ ਕਿ ਬੰਦੇ ਕੋ ਮਕਾਨ ਆ, ਤੇ ਜਿੰਨੇ ਵੀ ਤੁਸੀਂ ਜੀ ਆ ਤੁਹਾਡੇ ਇਨਕਲੂਡਿੰਗ ਇਹ ਓਕੇ ਆ। ਤੇ ਮੈਂ ਦੱਸ ਦੇਵਾਂ ਕਿ 2 ਵਜੇ ਤੁਸੀਂ ਜੀ ਆ, ਤੁਸੀਂ ਤੇ ਤੁਹਾਡਾ ਸਪਾਊਸ ਆ, ਉਹਦੇ ਵਾਸਤੇ 45 ਵਰਗ ਜਿਹੜਾ ਉਹ ਮੰਨਿਆ ਜਾਂਦਾ ਇਟਲੀ ਵਿੱਚ। ਤੇ ਜੇ 4 ਜੀ ਆ ਤਾਂ 60 ਜਿਹੜਾ ਵਰਗ ਵਾ ਉਹ ਇੰਨਾ ਕੁ ਮਕਾਨ ਜਿਹੜਾ ਚਾਹੀਦਾ ਹੁੰਦਾ ਵਾ। ਬਾਕੀ ਜਿਹਦਾ ਜੀ ਵਧੂਗੇ ਉਸ ਹਿਸਾਬ ਨਾਲ ਜਿਹੜੀ ਰਿਕੁਆਇਰਮੈਂਟ ਵੱਧਦੀ ਰਹਿੰਦੀ ਹੈ। ਹਰੇਕ ਪ੍ਰੋਵਿੰਸ 'ਚ, ਹਰੇਕ ਮਿਊਨਿਸਪਲ ਕਾਰਪੋਰੇਸ਼ਨ ਦੀ ਅਲੱਗ ਰਿਕੁਆਇਰਮੈਂਟ ਹੈ, ਕਿਉਂਕਿ ਪਿੰਡਾਂ 'ਚ ਜ਼ਿਆਦਾ ਥੈਂ ਵੀ ਚੱਲ ਜਾਂਦਾ, ਸ਼ਹਿਰਾਂ 'ਚ ਘੱਟ ਥੈਂ ਵਾਲੇ ਵੀ ਜਿਹੜੇ ਆ ਉਹਦੇ ਹਿਸਾਬ ਨਾਲ ਜਿਹੜੀਆਂ ਸ਼ਰਤਾਂ ਬਦਲ ਜਾਂਦੀਆਂ। ਸੋ ਇਸ ਤੇ ਕਨਫਿਊਜ਼ ਨਾ ਹੋਣਾ, ਤੁਸੀਂ ਆਪਣੀ ਲੋਕਲ ਅਥਾਰਟੀ ਤੋਂ ਜਾ ਕੇ ਵੈਰੀਫਾਈ ਜਿਹੜੀ ਲਾਗੇ ਕਰ ਲੈਣਾ। ਹੁਣ ਇੱਕ ਜਿਹੜਾ ਸਰਟੀਫਿਕੇਟ ਤੁਹਾਡਾ ਜਿਹੜਾ ਮਿਲਣ ਦੇ ਨਾਲ ਨਾਲ ਇੱਕ ਕੰਟਰੈਕਟ ਜਿਹੜਾ ਮਾਲਕ ਆ ਉਸ ਤੋਂ ਤੁਹਾਡਾ ਕੰਟਰੈਕਟ ਹੋਣਾ ਚਾਹੀਦਾ, ਰੈਂਟ ਡੀਡ ਹੋਣੀ ਚਾਹੀਦੀ ਹੈ ਪ੍ਰੋਪਰ, ਨਾਲ ਤੁਹਾਡੇ ਪ੍ਰੂਫ ਹੋਣੇ ਚਾਹੀਦੇ ਕਿ ਤੁਸੀਂ ਜਿਹੜਾ ਰੈਂਟ ਆਪਣੀ ਸਟੇਟਮੈਂਟ ਵੀ ਦੇ ਸਕਦੇ ਆ, ਪਾ ਰਹੇ ਆ। ਇਹ ਚੀਜ਼ਾਂ ਜਿਹੜੀਆਂ ਮੈਂ ਦੱਸੀਆਂ ਇਹ ਲਾਜ਼ਮੀ ਆ। ਜਦੋਂ ਤੁਸੀਂ ਆਪਣੇ ਪਾਰਟਨਰ ਨੂੰ ਬੁਲਾਉਣਾ, ਜਿਹੜਾ ਉਹਦਾ ਹੈਲਥ ਨੰਬਰ ਤੁਹਾਨੂੰ ਪਤਾ ਆਉਂਦੇ ਤਾਂ ਮਨਜ਼ੂਰੀ ਨਹੀਂ ਮਿਲਣੀ। ਕਈ ਬਹੁਤਿਆਂ 'ਚ ਇੱਦਾਂ ਹੁੰਦਾ ਕਿ ਆਉਂਦੇ ਮਨਜ਼ੂਰੀ ਨਹੀਂ ਮਿਲਦੀ। ਹਾਂ, ਤੁਸੀਂ ਹਾਈਲੀ ਸਕਿਲਡ ਕੁਆਲੀਫਾਈ ਕੋਟੇ 'ਚ ਹੈਗੇ ਫੇ ਉਹ ਗੱਲ ਲਹਿਦਾ ਵਾ, ਪਰ ਨੋਰਮਲ ਜਿਹੜੇ ਆਪਣੇ ਬੰਦੇ ਲੇਬਰ ਕਲਾਸ ਨੂੰ ਹੀ ਬਿਲੋਂਗ ਕਰਦੇ ਆ। ਸੋ ਇਸ ਕਰਕੇ ਲੇਬਰ ਕਰਦਿਆਂ ਤੁਹਾਨੂੰ ਆਉਂਦੇ ਪਾਰਟਨਰ ਨੂੰ, ਸਪਾਊਸ ਨੂੰ ਤੁਹਾਡੇ ਜਿਹੜਾ ਸਿੱਧਾ ਹੈਲਥ ਦੀਆਂ ਜਿਹੜੀਆਂ ਗੌਰਮੈਂਟ ਵੱਲੋਂ ਫੈਸਿਲਿਟੀਆਂ ਨਹੀਂ ਮਿਲਣੀਆਂ। ਸੋ ਇਸ ਕਰਕੇ
ਜ਼ੀਰੋ ਤੁਹਾਡੇ ਪਾਰਟਨਰ ਨੇ ਆਉਣਾ ਟਰੈਵਲ ਇੰਸ਼ੋਰੈਂਸ ਨਹੀਂ, ਫੁੱਲ ਲੌਂਗ ਟਰਮ ਜਿਹੜੀ ਇੰਸ਼ੋਰੈਂਸ ਵਾ, ਘੱਟੋ ਘੱਟ 30,000 ਯੂਰੋ ਜਿਹੜੀ ਸਾਲ ਦਾ ਕਵਰ ਕਰੇ ਪੂਰੇ ਸ਼ੈਨਗਨ ਜ਼ੋਨ 'ਚ। ਉਸ ਤੋਂ ਬਾਅਦ ਜਿਹੜੇ ਸਾਰੀਆਂ ਚੀਜ਼ਾਂ ਹੋਣ ਤੋਂ ਬਾਅਦ ਤੁਸੀਂ ਨੌਲਾ ਉਸਤਾ ਵਾਸਤੇ ਆਪਣੀ ਲੋਕਲ ਅਥਾਰਟੀ ਤੋਂ ਅਪਲਾਈ ਕਰਨਾ ਫੈਮਿਲੀ ਵੀਜ਼ਾ ਵਾਸਤੇ। ਨੌਲਾ ਉਸਤਾ ਹੁਣ ਕਈ ਇਹ ਕਹੂਗੇ ਕਿ ਉਹ ਤਾਂ ਵਰਕ ਵੀਜ਼ਾ ਵਾਸਤੇ ਹੁੰਦਾ, ਵੀਡੀਓ ਨੌਲਾ ਉਸਤਾ ਹੁੰਦਾ ਪਰਮਨੈਂਟ, ਉਹ ਤੁਹਾਡਾ ਵਰਕ ਦਾ ਵੀ ਹੋ ਸਕਦਾ, ਤੁਹਾਡੀ ਫੈਮਿਲੀ ਦਾ ਵੀ ਹੋ ਸਕਦਾ। ਸੋ ਜੋ ਨੌਲਾ ਉਸਤਾ ਵਾਸਤੇ ਤੁਸੀਂ ਅਪਲਾਈ ਕਰੋਗੇ ਉਹ ਘੱਟੋ ਘੱਟ ਜਿਹੜੀ ਆ ਉਹਦੀ ਅਪਰੂਵਲ ਆ ਜਾਣੀ ਚਾਹੀਦੀ ਆ 150 ਦਿਨ 'ਚ। ਪਰ ਇਹ ਜਿਹੜਾ ਹੁਣ ਦਿਨ ਟੱਪ ਗਏ ਆ ਘੱਟੋ ਘੱਟ 4 ਤੋਂ ਜਿਹੜੇ ਆ ਮਹੀਨੇ 6 ਮਹੀਨੇ ਲੱਗ ਰਹੇ ਨੌਲਾ ਉਸਤਾ ਆਉਣ ਨੂੰ ਅੱਜ ਦੇ ਟਾਈਮ 'ਚ, ਜੇ ਇਟਲੀ ਤੁਸੀਂ ਅਪਲਾਈ ਕਰਦੇ ਆ ਇਟਾਲੀਅਨ ਜਿਹੜੀ ਆ ਇਮੀਗ੍ਰੇਸ਼ਨ ਐਮਬੈਸੀ 'ਚ। ਸੋ ਉਸ ਤੋਂ ਆਉਣ ਤੋਂ ਬਾਅਦ ਤੁਹਾਡਾ ਜਿਹੜਾ ਪਾਰਟਨਰ ਆ ਉਹ ਜਿਹੜੇ ਆਪਣੇ ਮੈਰਿਜ ਤੇ ਜਨਮ ਸਰਟੀਫਿਕੇਟ ਇਟਾਲੀਅਨ ਲੈਂਗੁਏਜ 'ਚ ਟਰਾਂਸਲੇਟ ਕਰਾ ਕੇ ਉਹਨੂੰ ਬਕਾਇਦਾ ਪੋਸਟਲ ਕਰਾਉਣਾ ਵਾ, ਤੇ ਓਰੀਜਨਲ ਜਿਹੜੇ ਆ ਜਿੰਨੇ ਵੀ ਦਸਤਾਵੇਜ਼ ਆ ਉਹ ਨਾਲ ਲੱਗਣਗੇ। ਤੇ ਮੈਂ ਇਹ ਵੀ ਦੱਸਾਂ ਕਿ ਜਿਹੜੇ ਨੌਲਾ ਉਸਤਾ ਵਾਸਤੇ ਤੁਸੀਂ ਐਪਲੀਕੇਸ਼ਨ ਲਾਉਣੀ ਆ ਉਹਦੀ 16 ਯੂਰੋ ਦੀਆਂ ਜਿਹੜੀਆਂ ਟਿਕਟਾਂ ਵਾ ਉਹ ਵੀ ਨਾਲ ਲੱਗੂਗੀਆਂ ਇਟਲੀ 'ਚ। ਤੇ ਇੱਧਰ ਜਿਹੜੇ ਪਾਸਿਓਂ ਡਾਕੂਮੈਂਟੇਸ਼ਨ ਆ ਮੈਂ ਸਾਰੇ ਦੱਸ ਦਵਾਂ, ਨਾਲ ਨਾਲ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਕਿਉਂਕਿ ਕਈ ਵਾਰ ਆ ਮੈਂ ਹੋ ਸਕਦਾ ਭੁੱਲ ਜਾਵਾਂ। ਸੋ ਤੁਸੀਂ ਸਕਰੀਨ ਤੇ ਦੇਖ ਸਕਦੇ ਆ ਕਿ ਜਿਹੜੇ ਇਟਲੀ ਤੋਂ ਪੇਪਰ ਆਉਣੇ ਆ, ਤੁਹਾਡਾ ਵਰਕ ਕੰਟਰੈਕਟ, ਤੁਹਾਡੀ ਵਰਕ ਕੰਟਰੈਕਟ ਦੇ ਨਾਲ 3 ਮਹੀਨੇ ਦੀਆਂ ਪੇ ਸਲਿੱਪਾਂ ਤੋਂ ਬਾਅਦ ਤੁਹਾਡਾ INPS ਸਰਟੀਫਿਕੇਟ, ਨਾਲ ਤੁਹਾਡਾ ਰੈਂਟ ਡੀਡ ਦਾ ਜਿਹੜਾ ਕੰਟਰੈਕਟ ਉਹ, ਤੇ ਕੌਂਸਲ ਦਾ ਜਿਹੜਾ ਸਰਟੀਫਿਕੇਟ ਕਿ ਹਾਂ ਬਈ ਅਸੀਂ ਓਕੇ ਆ ਬੰਦਾ ਬਈ ਰਿਹਾਇਸ਼ ਇੱਥੋਂ ਹੈਗੀ, ਸਾਰਾ ਆਥੋਰਾਈਜ਼ ਜਿਹੜਾ ਅਪਰੂਵਲ ਹੋਵੇ। ਸੋ ਇਹ ਚੀਜ਼ਾਂ ਤੇ ਨਾਲ ਜਿਹੜੀਆਂ ਤੁਹਾਡੀ ਇਨਕਮ ਪ੍ਰੂਫ ਆ, ਜਿਹੜਾ ਟੈਕਸ ਜਿਹੜਾ 730 ਨੰਬਰ ਫਾਰਮ ਆ, ਉਹ ਇੱਦਾਂ ਦੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਇਹ ਲਿਸਟ ਤੁਸੀਂ ਨਾਲ ਸਕਰੀਨ ਤੇ ਦੇਖ ਸਕਦੇ ਆ। ਨਾਲ ਪਰਮਿਸੋਰੀ ਸਕੋਰ ਨੂੰ ਲਾਉਣਾ ਨਾ ਭੁੱਲਣਾ, ਤੇ ਉਹ ਜ਼ਰੂਰ ਨਾਲ ਲੱਗੇਗੀ। ਤੇ ਤੁਹਾਡੇ ਪਾਰਟਨਰ ਵੱਲੋਂ ਪਾਰਟਨਰ ਦਾ ਤੇ ਇੱਕ ਮੈਰਿਜ ਸਰਟੀਫਿਕੇਟ ਹੋ ਜਾਏਗਾ ਤੁਹਾਡਾ, ਤੇ ਪਾਰਟਨਰ ਦਾ ਬਰਥ ਸਰਟੀਫਿਕੇਟ ਉਹ ਇਟਾਲੀਅਨ ਸਾਰਾ ਟਰਾਂਸਲੇਟ ਹੋਏਗਾ। ਨੌਲਾ ਉਸਤਾ ਹੋ ਗਿਆ, ਵੀਜ਼ਾ ਐਪਲੀਕੇਸ਼ਨ ਇਟਾਲੀਅਨ 'ਚ ਭਰਿਆ ਹੋਇਆ ਫਾਰਮ, ਨਾਲ ਐਮਬੈਸੀ ਦੀ ਫੀਸ ਜਿਹੜੀ, ਤੇ ਨਾਲ ਟਰੈਵਲ ਇੰਸ਼ੋਰੈਂਸ ਫੁੱਲ ਫਲੈਜ, ਮਾਫ ਕਰਨਾ ਮੈਂ ਟਰੈਵਲ ਇੰਸ਼ੋਰੈਂਸ ਕਹਿਤਾ, ਲੌਂਗ ਟਰਮ ਜਿਹੜੀ ਰੈਜ਼ੀਡੈਂਸ ਇੰਸ਼ੋਰੈਂਸ ਆ ਸ਼ੈਨਗਨ ਜ਼ੋਨ ਦੀ, ਉਹ ਪ੍ਰੂਫ ਲਾ ਕੇ ਸਾਰੇ ਜਿਹੜਾ ਤੁਸੀਂ ਐਪਲੀਕੇਸ਼ਨ ਲਾ ਦੇਣੀ ਆ। ਸੋ ਅੱਜ ਕੱਲ੍ਹ ਪੁੱਛ ਰਹੇ ਕਿ ਦਸੰਬਰ ਵਾਲਿਆਂ ਦੀ ਕਿਹੜਾ ਮਹੀਨਾ ਚੱਲ ਰਿਹਾ ਵੀਰੋ, ਇੱਦਾਂ ਕਿ ਅੱਗੇ ਪਿੱਛੇ ਚੱਲ ਰਹੇ, ਕੋਈ ਇਹ ਨਹੀਂ ਕਿ ਹੁਣ ਦਸੰਬਰ ਵਾਲਿਆਂ ਨੇ ਅਪਲਾਈ ਕੀਤਾ ਸੀ ਉਹਨਾਂ ਦਾ ਵਾਰੀ ਆ ਗਈ ਜਾਂ ਜਨਵਰੀ ਵਾਲੀ ਆ ਗਈ। ਸੋ ਜਿਹੜਾ ਹੁਣ ਵੀਜ਼ੇ ਨੂੰ ਕਾਫੀ ਟਾਈਮ ਲੱਗ ਰਿਹਾ। ਕਈ ਮੈਨੂੰ ਯਾਦ ਆ ਕਿ ਪਿਛਲੇ ਸਾਲ ਜਿਨ੍ਹਾਂ ਨੇ ਜੂਨ ਜੁਲਾਈ 'ਚ ਅਪਲਾਈ ਕੀਤਾ ਸੀ, ਹੁਣ ਜਾ ਕੇ ਉਹਨਾਂ ਦਾ ਜਿਹੜਾ ਵੀਜ਼ਾ ਕਈਆਂ ਦਾ ਆ ਰਿਹਾ ਵਾ। ਸੋ ਸਮਾਂ ਕਾਫੀ ਲੱਗ ਰਿਹਾ ਵਾ, ਸੋ ਸਬਰ ਕਰੋ। ਤੇ ਕਈਆਂ ਦਾ ਮਹੀਨੇ 2 ਮਹੀਨੇ 'ਚ ਵੀ ਆ ਰਿਹਾ, ਨਿਰਭਰ ਕਰਦਾ ਤੁਹਾਡੇ ਡਾਕੂਮੈਂਟੇਸ਼ਨ ਤੇ। ਜਿੰਨੇ ਡਾਕੂਮੈਂਟੇਸ਼ਨ ਸਟਰੋਂਗ ਆ, ਸਹੀ ਲਾਏ ਆ ਜਿੱਦਾਂ ਉਹਨਾਂ ਨੇ ਕਿਹਾ ਵਾ, ਤੇ ਉਸ ਮੁਤਲਕ ਤੁਹਾਡੀ ਵੀਜ਼ਾ ਜਿਹੜੀ ਪ੍ਰੋਸੈਸਿੰਗ ਵੀ ਇਫੈਕਟ ਕਰਦੀ ਆ। ਅਕੋਮੋਡੇਸ਼ਨ ਪ੍ਰੂਫ ਜਾਂ ਆਪਣੇ ਇਨਕਮ ਪ੍ਰੂਫ ਇਟਲੀ ਤੋਂ ਨਹੀਂ ਸਹੀ ਲਾਉਂਦੇ, ਜਾਂ ਆਪਣੇ ਪਾਰਟਨਰ ਦੇ ਤੁਸੀਂ ਨਹੀਂ ਸ਼ੋਅ ਕਰ ਪਾਉਂਦੇ ਕਿ ਤੁਹਾਡਾ ਜਿਹੜਾ ਰਿਲੇਸ਼ਨ ਆ ਮੈਰਿਜ ਸਰਟੀਫਿਕੇਟ ਤੱਕ ਲਗਾਏਗਾ, ਪਰ ਪਰਿਵਾਰਕ ਸੰਬੰਧ ਕੀ ਆ, ਤੁਹਾਡੀਆਂ ਹੋਰ ਜਿਹੜੀਆਂ ਪ੍ਰੂਫ ਜਿਹੜੇ ਹੁੰਦੇ ਚਿੱਟ ਚੈਟ ਵਗੈਰਾ, ਕਿੰਨੀ ਵਾਰ ਤੁਸੀਂ ਵਿਜ਼ਿਟ ਕੀਤਾ, ਕਾਲ ਵਗੈਰਾ, ਸੋ ਸਾਰੀਆਂ ਜਿਹੜੀਆਂ ਚੀਜ਼ਾਂ ਜੋ ਨਾਲ ਨਹੀਂ ਲੱਗਦੀਆਂ, ਉਹਦੇ ਕਰਕੇ ਜਿਹੜਾ ਵੀਜ਼ਾ ਪ੍ਰੋਸੈਸਿੰਗ ਲਮਕ ਜਾਂਦੀ ਹੈ, ਤੇ ਇਟਾਲੀਅਨ ਜਿਹੜੀ ਆ ਐਮਬੈਸੀ ਤੁਹਾਨੂੰ ਫਿਰ ਪੁੱਛਦੀ ਹੈ। ਬਾਕੀ ਜਾਣਕਾਰੀ ਹੋ ਸਕਦਾ ਮੈਂ ਸਕਿਪ ਕਰਦਾ, ਪਰ ਨਾਲ ਜਿਵੇਂ ਵੀਡੀਓ ਤੇ ਦੱਸਦਾ ਗਿਆ ਉਹ ਤੁਸੀਂ ਜਾਣਕਾਰੀ ਨੂੰ ਦੁਬਾਰਾ ਦੇਖ ਸਕਦੇ ਆ ਵੀਡੀਓ 'ਚ, ਤੇ ਦੱਸਿਓ ਇਹ ਜਾਣਕਾਰੀ ਕਿਵੇਂ ਲੱਗੀ, ਕਿਉਂਕਿ ਮੈਂ ਸੋਚਿਆ ਤੁਹਾਡੇ ਨਾਲ ਸਾਂਝੀ ਕਰਾਂ ਫੈਮਿਲੀ ਵੀਜ਼ਾ ਬਾਰੇ ਜਿਹੜੀ ਅਹਿਮ ਤੇ ਜ਼ਰੂਰੀ ਜਾਣਕਾਰੀ ਹੈ, ਤਾਂ ਕਿ ਜਿਹੜੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਬੁਲਾਉਣਾ ਚਾਹੁੰਦੇ ਆ ਤੋ ਇਸ ਪ੍ਰੋਸੀਜਰ ਰਾਹੀਂ ਬੁਲਾ ਸਕਣ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਇਸ ਨੂੰ ਦੱਬ ਕੇ ਜਾਣਕਾਰੀ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਤਦ ਤੱਕ ਲਈ ਰੱਬ ਰੱਖਾ।